पढ़ेगा पंजाब तो बढ़ेगा पंजाब, पंजाब पंजाबियत जिंदाबाद। पंजाब सिंह इस चैनल से एक बार फिर तो जी आया नू। असीं कोशिश कर रहे हैं पंजाब पद्धर से हो रहे इम्तिहाना की तैयारी करने मदद कर खास तौर पर पंजाबी विशा, पंजाबी विषय से संबंधित जी असं वीडियो लैके आ रहे हैं जिहड़ा कि 2019 दे विच नेट का इम्तिहान हो रहा खास तौर से उहदे लई ते बाकी मास्टर काडर के लिए ये वीडियो काफ़ी उपयोगी साबित होनी है जी। असी वीडियो लैके आ रहे हैं जी उप भाषावां बारे, पहला वीडियो पा चुके हैं तो जिहड़ा साडा अज दा भाग अगला हिस्सा अज असी गल करांगे जी मलवई बोली बारे। अजोके पंजाब दे तीन खिते माझा मालवा दुआबा, माझे बारे तो मालवे बारे तो दुआबे बारे असी पूरी थोड़े रा जानकारी सांझ बनाउणी आ। तो जिहड़ा खास करके माझे मालवा दुआबा तिन्नां दे विचों मालवे का खेत्र जिहड़ा सब तो वध आ, तो इस करके कोशिश करो जिन्हें भी अज मालवे नाल संबंधित इस वीडियो नूं सुन रहे ने जरूर कमेंट दे विच हाजरी लवायो। सिर्फ इन्ना ही दसना कि हाँ जी वो मालवे इलाके नाल संबंधित ने। असी अज गल्लां करांगे मलवई भाषा बारे, अनोखे तो सौखे ढंग नाल तुहानूं दसांगे याद करन दा ढंग, कुछ गल्लां उहदी विशेषतावां। मालवा इलाके की बोली है जी मलवई, तो जिहड़े खेत्र ने पहलां तां तुसीं वैसे पढ़ लो स्क्रीन के नाल दी नाल, बठिंडा मानसा फरीदकोट फाजिलका मुक्तसर साहब श्री मुक्तसर साहिब मोगा बरनाला फिरोजपुर संगरूर ते लुधियाना, तो बाकी कुछ होर पटियाला जिवें जिले का हिस्सा है थोड़ा जिहा दक्षण पश्चिमी भाग है ना, तो यह आ गया जी साडे कोल मलवई च। मलवई विच धुनी संगोड़ बहुत ज़्यादा आ, ध्यान दिओ हुण इत्थे धुनी संगोड़ बोलने वाले जिहड़े मलवई ने खास करके मालवे के पिंडां नाल संबंध रखदे उन्हां नूं पता गा, जिवें असीं अनाज नूं कहिंदे अनाज, अखंड पाठ नूं खंड पाठ, मतलब इहदे विचों जां आपां इत्थे वी कह सकदे हां कि स्वर लोप, स्वर लोप असीं भाषा विज्ञान के मुताबक स्वर लोप, स्वर नूं लोप भी कर देने असीं, अनाज नूं नाज, अखंड नूं खंड पाठ, इनाम नूं नाम मिलिया भी उहनूं बहुत बड़ा नाम मिलिया, ठीक है ना इस तरीके नाल। बाकी मालवे वालों की सब तो वड्डी समस्या जिहड़ी छछा छछा ते सत्सा तिन्नां दे विच फर्क है जी, ते इहदे विच मतलब उलझ जांदे ने बोलन लगे, छाती नूं शांति, सड़क नूं सड़क, शुरू नूं शुरू, इस तरीके नाल शब्द बोलदे ने, सड़क छड़प छड़प्पी, मतलब ये शब्दों का एक दूजे की गलत फिर बदल कर देंगे मालवे वाले। मलवई के जिहड़े प्रणाम ने वो देखो तुहानू तुहाडा तेरा ये तो हो गए साढ़े केंद्रीय टकसाले, पर मालवे वाले की कहिंदे थोनू थोड़ा थोड़ा थोड़ा, ठीक है ना जी। एक खास जिहड़ा सारिया उप भाषावां दे विचों वक्री पहचान आ मालवे वालों को, आपां दो शब्द तू ते मैं, तू ते मैं मेला देखण जावांगे, पर मालवे वाले की कहिंदे ने, वो कहिंदे आपां मेला देखण जावांगे, ठीक है उन्हां दे विच जां कि तों सांझ बनाउण दी जिहड़ी उन्हां दी, सो आप इस तो सांझ की गल करांगे उन्हां दे विच आपां शब्द है जिहड़ा, आपां शब्द मलवईआं दा खास पहचान है प्रणाम दे विच। ते बाकी उप भाषावां नूं भी वैसे तैनूं अपना लिया हुण, पर मलवईआं दी खासियत है संबंधकां दे विच का के लगदा ज्यादातर मालवे वाले लाउंदे आ का के की, जिवें बंती की कुल्हाड़ी उह फलानियां का तिमकियां का जो भी है ना, ज्योतिषों का घर, ठीक है दा घर नहीं कहिंदे का कहिंदे, बंते का वेलना वेलना सीगा जिहड़ी कलाड़ी हुंदी है वेलना जां कलाड़ी उहनूं कहिंदे जिथे गुड़ पीड़िया जांदा गा, बंते की कलाड़ी हो गई ना, अमली कीआं बकरियां, तो इस तरह जिहड़ा दा दे दे उहदी जां ते का के कीआं लगदा, ठीक है ना जी। तो असी इहनूं याद करन दा सानूं ढंग भी दिसणा। एक होर इहदे विच जिहड़ी खास आ वाहवे ते बब्बे वाली, ठीक है वाहवे दी जगह ते बब्बा, वी वीर वीर इस तरह के शब्द, वैड़के वाली गल वैड़का। तो बाकी एक होर खास गल है मालवे च वाह वाह मम्मे की जगह पर बदल जाता बहुत ही जगह पर, जिमें तीवी शब्द है तीवी उन्होंने तीवी कहते हैं मालवे वाले, लावा ने जड़ियाँ लावा कहते हैं उन्होंने, ये तो भी आप दोवें मेले जावे मैं बोलिया जिमें पहला जावे जावे हों गा टकसाली के मालवे वाले कहते हैं जावे, ठीक है जी। तो एक ये जरूर याद रखियो दिमाग दे विच। होर गल एक है कि ये साढ़े को मलवई विच नास्तिकता आप कहेंगे नासिकता, नासिकता कहना जी आवाज उच्चारण नक रही हूँ वधेरे करके आ, जिमें आप वैसे तो शब्द बनता पंजाबी का हैगा सी,
ਉਹ ਕਹਿੰਦਾ ਹੈਗਾ ਸੀ, ਅਤੇ ਜਿਵੇਂ ਕਹਿੰਦੇ ਚਾਹੀਦਾ ਕੁਝ ਤੈਨੂੰ ਚਾਹੀਦਾ, ਉਹ ਕਹਿੰਦਾ ਚਾਹੀਦਾ, ਠੀਕ ਹੈ ਨਾ ਜੀ। ਪੂੰਛ ਸ਼ਬਦ ਆ, ਦੇਖੋ ਸੁਣੋ, ਪੂੰਛ, ਪੂੰਛ ਦੇ ਉੱਪਰ ਟਿੱਪੀ ਨਹੀਂ ਲੱਗਦੀ, ਪਰ ਮਲਵਈ ਜਿਹੜੇ ਬੋਲਦੇ ਆ ਉਹ ਪੂੰਛ ਬੋਲਦੇ ਆ, ਪੂਛ ਹੁੰਦੀ ਆ ਵੈਸੇ ਉਹ। ਅਤੇ ਤਾਂਸ਼ ਨੂੰ ਤੱਤੇ ਦੇ ਕੰਨੇ ਦੇ ਉੱਪਰ ਬਿੰਦੀ ਲਾ ਦਿੰਦੇ ਨੇ, ਮਤਲਬ ਬਿੰਦੀ ਆ ਜਿਹੜੀ, ਪ੍ਰਾਂਤ, ਪ੍ਰਾਂਤ ਸ਼ਬਦ ਹੈ ਨਾ, ਪ੍ਰਾਂਤ ਨੂੰ ਪ੍ਰਾਂਤ ਕਹਿੰਦੇ ਨੇ। ਬਿੰਦੀ ਦੀ ਵਰਤੋਂ ਬਹੁਤ ਜ਼ਿਆਦਾ ਹੁੰਦੀ ਆ, ਤਕਰੀਬਨ ਅਸੀਂ ਇਹ ਕਹਿ ਸਕਦੇ ਹਾਂ ਕਿ ਜਿਹੜੀ ਨਾਸਿਕਤਾ ਦਾ ਪ੍ਰਯੋਗ ਮਾਲਵੇ ਦੇ ਵਿੱਚ ਖਾਸ ਤੌਰ 'ਤੇ ਬਣਦਾ ਜੀ। ਉਸ ਤੋਂ ਬਿਨਾਂ ਇੱਕ ਵੱਡੀ ਖਾਸ ਗੱਲ ਹੋਰ ਸੁਣ ਲਓ ਕਿ ਜਿਹੜੀਆਂ ਮੂਰਧਨੀ ਧੁਨੀਆਂ ਨੇ, ਮੂਰਧਨੀ ਧੁਨੀਆਂ ਕਿਹੜੀਆਂ ਹੁੰਦੀਆਂ ਨੇ, ਜਿਵੇਂ ਟੈਂਕਾ, ਠੱਠਾ, ਡੱਡਾ, ਢੱਡਾ, ਹੈ ਨਾ, ਇਹ ਸ਼ਬਦ ਨੇ ਮੂਰਧਨੀ ਧੁਨੀਆਂ। ਇਹਨਾਂ ਵੱਲ ਜ਼ਿਆਦਾ ਝੁਕਾਅ ਮਾਲਵੇ ਵਾਲਿਆਂ ਦਾ ਕਿਵੇਂ ਆ, ਸੁਣਿਓ ਧਿਆਨ। ਉਦਾਹਰਨ ਜਿਵੇਂ ਕਹਿੰਦੇ ਆ ਵੀ ਤੇਰੇ ਕੋਲ ਪਹੁੰਚਣ ਲਈ ਮੈਨੂੰ ਬੜੀ ਦੇਰ ਹੋ ਗਈ, ਬਹੁਤ ਦੇਰ ਹੋ ਗਈ, ਉਹ ਦੇਰ ਨੂੰ ਢੇਰ ਕਹਿੰਦੇ ਨੇ ਦਾਦੀ ਦੀ ਜਗ੍ਹਾ 'ਤੇ ਢੇਰ। ਤੋਰ ਆ, ਤੋਰ ਵੀ ਉਹਦੀ ਤੋਰ ਬੜੀ ਵਧੀਆ ਹੈ ਨਾ, ਅਤੇ ਤੋਰ ਨਹੀਂ ਕਹਿਣਾ ਉਹਨਾਂ ਨੇ, ਉੱਥੇ ਕਹਿਣਾ ਉਹਦੀ ਟੋਰ, ਮਤਲਬ ਟੈਂਕਾ ਆ ਗਿਆ ਸਾਡੇ ਕੋਲ, ਹੈ ਨਾ। ਇਸ ਤਰ੍ਹਾਂ ਦੇ ਸ਼ਬਦ ਨੇ ਸਾਡੇ ਕੋਲ, ਅਤੇ ਜਿਹੜੇ ਕਹਿ ਸਕਦੇ ਕਿ ਮੂਰਧਨੀ ਧੁਨੀਆਂ ਨੇ, ਟੈਂਕਾ, ਠੱਠਾ, ਡੱਡਾ, ਇਹਦੀ ਵਰਤੋਂ ਵੱਧ ਕਰਦੇ ਆ ਉਹ। ਅਤੇ ਬਾਕੀ ਜਿਹੜੀ ਮਲਵਈ ਆ ਲਹਿੰਦੀ ਅਤੇ ਮਾਝੀ ਨਾਲੋਂ ਵਧੇਰੇ ਵਿਯੋਗਾਤਮਕ ਆ, ਵਿਯੋਗਾਤਮਕ, ਸੁਣਿਓ ਸ਼ਬਦ। ਪਹਿਲਾਂ ਵੀ ਅਸੀਂ ਦੱਸਿਆ ਸੀ ਇੱਕ ਵਾਰੀ ਮਾਝੀ ਬਾਰੇ, ਸਾਥ ਕਿਸੇ ਇੱਕ ਵੀਡੀਓ 'ਚ ਪਾਇਆ ਸੀਗਾ, ਮਾਝੇ ਇਲਾਕੇ ਵਾਲੇ ਕਹਿਣਗੇ ਕਿ ਕੋਠਿਓਂ ਡਿੱਗਾ, ਮਾਲਵੇ ਵਾਲੇ ਕਹਿਣਗੇ ਕੋਠੇ ਤੋਂ ਡਿੱਗਿਆ। ਮਤਲਬ ਸਾਡੇ ਕੋਲ ਜਦੋਂ ਲਿਖਣ ਦੇ ਵਿੱਚ ਜਿਹੜੇ ਸ਼ਬਦ ਨੇ, ਟਕਸਾਲੀ ਭਾਸ਼ਾ ਨੇ ਮਲਵਈ ਭਾਸ਼ਾ ਤੋਂ ਇਹ ਰੂਪ ਲਿਆ ਗਾ, ਕੋਠੇ ਤੋਂ ਡਿੱਗਿਆ, ਸੰਬੰਧਕ ਵਰਤਿਆ ਜਾਂਦਾ ਉੱਥੇ। ਅਤੇ ਬਾਕੀ ਜਿਹੜੀ ਭਵਿੱਖ ਦੀ ਕਿਰਿਆ ਮਾਲਵੇ ਦੀ, ਠੀਕ ਆ, ਉਹ ਮਾਝੀ ਵਾਂਗ ਹੀ ਆ, ਮਤਲਬ ਲਿੰਗ ਵਚਨ ਦੇ ਅਨੁਸਾਰ ਹੀ ਬਦਲਦੀ ਆ। ਅਤੇ ਬਾਕੀ ਹੋਰ ਖਾਸ ਇਹਦੇ ਵਿੱਚ ਮਾਝੀ, ਹਾਂ ਉਹ ਤਾਂ ਹੋ ਗਿਆ ਆਪਣਾ। ਅਤੇ ਅਗਲੀ ਗੱਲ ਇਹਦੇ ਵਿੱਚ ਕੀ ਆ ਕਿ ਸਭ ਤੋਂ ਜ਼ਿਆਦਾ ਆ ਤਕੀਆ ਕਲਾਮ ਆ, ਇੱਕ ਮਾਲਵੇ ਵਾਲਿਆਂ ਦਾ ਤਕੀਆ ਕਲਾਮ, ਸੁਣਿਓ ਧਿਆਨ। ਜਿਵੇਂ ਨਾ ਆਪਾਂ ਕਹਿੰਦੇ ਮੱਖਿਆ, ਮੈਂ ਖਿਆ, ਮੈਂ ਕਿਹਾ ਨੂੰ ਕਹਿੰਦੇ ਨੇ ਮੱਖਿਆ। ਅਤੇ ਸਹਿਜ ਸੁਭਾਵ ਆਪਾਂ ਕਹਿੰਦੇ ਉਹ ਬੜਾ ਸਹਿਜ ਸੁਭਾਵ, ਕੋਤੋਂ ਇਹ ਗੱਲ ਹੋ ਗਈ, ਉਹ ਕਹਿੰਦੇ ਸੋਭਤੀ, ਠੀਕ ਹੈ ਨਾ। ਇਸ ਤਰ੍ਹਾਂ ਦੇ ਸ਼ਬਦ ਨੇ ਸਾਡੇ ਕੋਲ, ਅਤੇ ਉਸੇ ਸ਼ਬਦਾਂ ਦੀ ਗੱਲਾਂ ਹੇਠਾਂ ਕਰਾਂਗੇ ਸ਼ਬਦਾਵਲੀ ਦੇ ਵਿੱਚ, ਠੀਕ ਹੈ ਨਾ ਜੀ। ਅਤੇ ਹੁਣ ਆਪਾਂ ਪਹਿਲਾਂ ਇਹਦੀ ਸ਼ਬਦਾਵਲੀ ਗੱਲ ਕਰ ਲਈਏ। ਆ ਦੇਖੋ, ਪਹਿਲੀ ਤਾਂ ਇੱਕ ਆ ਦੇਖੋ, ਦੇਖ ਵੀਰ, ਬਾਬੇ ਦੀ ਜਗ੍ਹਾ 'ਤੇ ਬੱਬੇ ਦੀ ਵਰਤੋਂ। ਆਪਾਂ ਤਿੰਨ ਭਾਈਆਂ ਜੇ ਸਾਰੇ ਅੱਡ ਅੱਡ ਹੋ ਕੇ ਬਹਿ ਗਏ ਤਾਂ ਕਿਵੇਂ ਨਿਭੂ, ਕਿਵੇਂ, ਮੰਮਾ ਆ ਗਿਆ ਬਾਬੇ ਦੀ ਜਗ੍ਹਾ 'ਤੇ, ਨਿਭੂ, ਦੇਖ ਬਾਈ ਸਿਆਂ, ਹੁਣ ਕੁਛ ਕਰਨਾ ਹੀ ਪਊ, ਠੀਕ ਹੈ ਨਾ। ਇਹ ਮਤਲਬ ਥੋੜ੍ਹੇ ਸ਼ਬਦ ਨੇ ਇਹਦੇ ਵਿੱਚ ਜਿਹੜੀ ਮਲਵਈ ਦੀ ਪਹਿਚਾਣ ਸਾਨੂੰ ਦੱਸਦੇ ਆ। ਸ਼ਬਦ ਦੇਖੋ, ਸਦੇਹਾਂ, ਮਾਲਵੇਲਾਂ ਦਾ ਸਦੇਹਾਂ, ਟਕਸਾਲੀ ਸਵੇਰੇ, ਸਾਜਰੇ, ਤੜਕੇ, ਸਹੀਂਦੇ ਨੇ, ਸੇਤੀ ਨੂੰ ਕਹਿੰਦੇ ਸਹੀਂਦੇ ਨੇ, ਨਗੋਚ ਕੱਢਣੀ, ਕਿਸੇ 'ਚ ਨੁਕਸ ਕੱਢਣਾ, ਮਾਖੋ ਚੌੜ, ਦੇਖ ਕਿਵੇਂ ਮਾਖੋ ਚੌੜ ਹੋਈ ਕਰਦੇ ਆ, ਮਤਲਬ ਸ਼ਰਾਰਤ ਕਰਨੀ, ਜਰਾਂਦ, ਭੋਰਾ ਜਰਾਂਦ ਨਹੀਂ, ਠੀਕ ਹੈ, ਮਤਲਬ ਧੀਰਜ ਨਾ ਕਰਨਾ, ਤੰਗੇੜ, ਕਿਸੇ ਦੀ ਤੰਗੇੜ ਨਹੀਂ ਚੱਲਦੀ ਮਾਲਵੇ ਵਾਲੇ, ਠੀਕ ਹੈ ਜੀ। ਅਗਲੀ ਗੱਲ, ਭਾਨੀ ਮਾਰਨੀ, ਚੁਗਲੀ ਕਰਨੀ, ਮਤਲਬ ਚੁਗਲੀ ਮਾਰਨੀ, ਚੁਗਲੀ ਨੂੰ ਕਹਿ ਦਿੰਦਾ ਭਾਨੀ ਮਾਰਨੀ। ਹੁਜਕਾ, ਕਤਿੱਤਾਂ, ਐਲਤਾਂ ਨੂੰ ਕਹਿੰਦੇ ਕਤਿੱਤਾਂ ਕਰਦਾ, ਕਿਵੇਂ ਦੇ ਕਤਿੱਤਾਂ ਕਰਦਾ, ਠੀਕ ਹੈ ਨਾ ਜੀ। ਢਿੱਡ ਨੂੰ ਬੱਬਰ, ਮਾਲਵੇ ਵਾਲੇ ਜਾਣਦੇ ਆ ਹੇਠਾਂ, ਕਮੈਂਟ ਜ਼ਰੂਰ ਕਰਿਓ, ਠੀਕ ਹੈ ਨਾ ਜੀ। ਤੁਰਨਾ ਜਾਂ ਜਾਣਾ, ਕਿ ਮੈਂ ਜਾਣਾ, ਮਾਲਵੇ ਵਾਲੇ ਕਹਿੰਦਾ ਵੀ ਉਹ ਤਾਂ ਮੇਰੇ ਕੋਲੋਂ ਹੁਣੀ ਵੱਗ ਗਿਆ, ਹੈ ਨਾ, ਇਹ ਮਾਲਵੇ ਵਾਲਿਆਂ ਦੀ ਭਾਸ਼ਾ ਗਈ। ਜੰਝ ਸ਼ਬਦ ਆ, ਉਹਨੂੰ ਜੰਨ ਕਹਿੰਦੇ ਮਾਲਵੇ ਵਾਲੇ। ਮੱਝ ਨੂੰ ਮੈਂਸ ਵੀ ਕਹਿ ਦਿੰਦੇ ਆ ਅਤੇ ਮੈਂ ਵੀ ਕਹਿੰਦੇ ਆ। ਪੰਜੀ ਨੂੰ ਪੱਚੀ ਕਹਿ ਦਿੰਦੇ ਆ। ਚਲਾਕੀ ਨੂੰ ਕਿਤੇ ਘਚਾਣੀ ਦੇ ਕੇ ਨਿਕਲ ਗਿਆ, ਹੈ ਨਾ, ਮੇਰੇ ਕੋਲੋਂ ਘਚਾਣੀ ਦੇ ਕੇ ਨਿਕਲ ਗਿਆ। ਇੱਕ ਵਾਰਾਂ ਨੂੰ ਕੇਰਾਂ ਕਹਿੰਦੇ ਨੇ ਵੀ ਕੇਰਾਂ ਵੀ ਸਾਡੇ ਨਾਲ ਇਸ ਤਰ੍ਹਾਂ ਹੋਈ, ਠੀਕ ਹੈ ਨਾ। ਇੱਕ ਵਾਰਾਂ ਨੂੰ ਮੈਂ ਖਿਆ ਨੂੰ ਪਹਿਲਾਂ ਹੀ ਅਸੀਂ ਦੱਸ ਚੁੱਕੇ ਹਾਂ ਮੱਖਿਆ। ਉੱਕਾ ਜੀ, ਜਮਾਂ ਜੀ, ਖਲੋ ਜਾ, ਖੋਜਾ, ਖੋਜਾ। ਅੱਗੇ ਨੂੰ ਕਹਿੰਦੇ ਮੂਹਰੇ ਆ ਜਾ, ਸ਼ਾਮ ਨੂੰ ਆਥਣ ਕਹਿੰਦੇ ਆ, ਆਪਣੇ ਨੂੰ ਆਪਦਾ ਕਹਿੰਦੇ ਨੇ, ਊਠ ਨੂੰ ਬੁਸਤਾ ਕਹਿੰਦੇ ਨੇ ਜੀ, ਸੁਤੇ ਹੀ, ਸੁਤੇ ਸੁਭਾਅ ਜੀ ਦੀ ਸੁਭਾਵਿਕ ਦੀ ਗੱਲ ਕੀਤੀ, ਸੋਭਤੀ ਕਹਿੰਦੇ ਨੇ, ਖਬਰ ਨਹੀਂ, ਖਬਨੀ, ਪਤਾ ਨਹੀਂ ਕਿਹੋ ਜਿਹਾ ਬੰਦਾ ਵੀ ਉਹ। ਐਤਕੀ ਨੂੰ ਤੋਕੀ ਕਹਿੰਦੇ ਨੇ ਜਾਂ ਐਕੀ ਕਹਿੰਦੇ ਨੇ, ਐਕੀ ਅਸੀਂ ਇਸ ਤਰੀਕੇ ਨਾਲ ਕੰਮ ਕਰਾਂਗੇ, ਠੀਕ ਹੈ ਨਾ। ਸੁਸਤੀ ਅਜਾਲ ਇਸ ਨੂੰ ਘੋਲ ਕਹਿੰਦੇ ਆ, ਵੀ ਬੰਦਾ ਬੜਾ ਘੋਲੀ ਆ ਉਹ, ਠੀਕ ਹੈ। ਐਵੇਂ ਨੂੰ ਐਵੇਂ, ਪਹਿਲਾਂ ਦੱਸ ਚੁੱਕੇ ਹਾਂ, ਆਵਾਂਗੇ, ਆਵਾਂਗੇ ਜਿਹੜੀ ਕਿਰਿਆ ਭਵਿੱਖ ਦੀ ਕਿਰਿਆ, ਉੱਥੇ ਸਾਡੇ ਕੋਲ ਆਵਾਂਗੇ, ਠੀਕ ਹੈ ਜੀ। ਤੁਹਾਨੂੰ, ਤੁਹਾਨੂੰ, ਤੁਹਾਡਾ, ਤੁਹਾਡਾ, ਬਿਨਾਂ, ਤੇਰਾ ਉਹਦੇ ਖੁਣੋਂ ਕੀ ਥੋੜ੍ਹੇ ਅਸੀਂ, ਹੈ ਨਾ, ਤੇਰਾ ਉਹਦੇ ਖੁਣੋਂ ਕੀ ਥੋੜ੍ਹੇ ਅਸੀਂ, ਖੁਣੋਂ ਭਾਵ ਬਿਨਾਂ। ਅਤੇ ਇਸ ਤਰ੍ਹਾਂ ਬਿਨਾਂ ਸ਼ਬਦ ਥਾਣੀ, ਥਾਣੀ ਵੀ ਆ ਗਿਆ ਸਾਡੇ ਕੋਲ, ਕਣਸੋ, ਆਦਤ, ਤੱਤ, ਤੱਤ, ਠੀਕ ਹੈ ਨਾ, ਆਦਰ ਨੂੰ ਕਰਕੇ ਨਾ, ਊਲ ਜਲੂਲ ਨੂੰ ਜਬੜੀ, ਦੇਖ ਕੇ ਮੈਂ ਜਬੜੀਆਂ ਮਾਰਦਾ, ਐਵੇਂ ਜਿਵੇਂ, ਐਵੇਂ ਜਿਵੇਂ, ਇਵੇਂ ਜਿਵੇਂ ਨੂੰ ਐਵੇਂ ਜਿਵੇਂ, ਬੈਲ ਨੂੰ ਟਾਂਡਾ ਕਹਿੰਦੇ ਨੇ, ਮੌਲਾ ਕਹਿੰਦੇ ਨੇ, ਵੱਡੇ ਭਾਈ ਨੂੰ ਬਾਈ ਕਹਿੰਦੇ ਨੇ, ਬਠਿੰਡੇ ਵਾਲੇ ਬਾਈ, ਮਾਲਵੇ ਵਾਲੇ, ਠੀਕ ਹੈ ਜੀ, ਮਲਵੇ ਜੀ।
ਪ੍ਰਾਣੀ ਨੂੰ ਬੁੱਧਾ ਕਹਿੰਦੇ ਨੇ, ਆਖਾਂਗਾ ਨੂੰ ਆਖੂੰਗਾ, ਜਾਊਂਗਾ ਖੇਡੂੰਗਾ, ਇਹ ਸਾਡੀਆਂ ਜਿਹੜੀਆਂ ਭਵਿੱਖ ਦੀਆਂ ਕਿਰਿਆ ਨੇ ਮਾਲਵੇ ਵਾਲੇ ਦੀਆਂ ਉਹ ਨੇ। ਛੇ ਨੂੰ ਅਣਗਿਣਤੀ ਦੇ ਵਿੱਚ ਕਹਿੰਦੇ ਆ, ਛੇ ਬਰੋਬਰ ਨੂੰ ਬਰੋ ਬਰੋਬਰ, ਤੂੰ ਕੀ ਕਹਿੰਦਾ, ਤੂੰ ਕੀ ਕਹਿਣਾ, ਕੀ ਕਹਿਣਾ ਸ਼ਬਦਾਂ ਦਾ, ਉਂਝ ਉਈ, ਠੀਕ ਹੈ। ਡੇਢ ਨੂੰ ਡੂਢ, ਮਤਲਬ ਇਸ ਤਰ੍ਹਾਂ ਦੇ ਸ਼ਬਦ ਨੇ ਜਿਹੜੇ, ਇਹ ਮਾਲਵੇ ਵਾਲਿਆਂ ਦੀ ਪਹਿਚਾਣ ਆ। ਹੁਣ ਅਸੀਂ ਤੁਹਾਨੂੰ ਉਹਨੂੰ ਯਾਦ ਕਰਨ ਦਾ ਢੰਗ ਦੱਸਣਾ, ਇੱਕ ਵਾਰੀ ਫਿਰ ਤੁਸੀਂ ਦੇਖ ਸਕਦੇ ਹੋ ਵੀਡੀਓ ਧਿਆਨ ਨਾਲ, ਠੀਕ ਹੈ ਨਾ ਜੀ। ਹੁਣ ਜਿਹੜੇ ਇਲਾਕੇ ਨੇ ਵੈਸੇ ਤਾਂ ਇਹਦੇ ਵਿੱਚ ਸਾਡੇ ਕੋਲ ਦਿੱਤੇ ਹੋਏ ਨੇ, ਪਰ ਤੁਸੀਂ ਯਾਦ ਕਰ ਲਿਓ ਕਿ ਹੁਣ ਇਹਨੂੰ ਯਾਦ ਕਰਨਾ ਕਿਸ ਤਰੀਕੇ ਨਾਲ, ਕਿਉਂਕਿ ਅਸੀਂ ਸ਼ੁਰੂਆਤ ਕਰਦੇ ਹਾਂ, ਸੁਣਿਓ ਧਿਆਨ ਦੁਆਰਾ। ਲੋਧੀ ਮੁਕਤਸਰੋਂ ਫਰੀਦ ਦਾ ਫਿਰੋਜ਼ੀ ਕੁੜਤਾ ਲੈ ਕੇ, ਲੋਧੀ ਮੁਕਤਸਰੋਂ ਫਰੀਦ ਦਾ ਫਿਰੋਜ਼ੀ ਕੁੜਤਾ ਲੈ ਕੇ ਸੰਗਦਾ ਹੋਇਆ, ਸੰਗਦਾ ਹੋਇਆ ਬਰਨਾਲਾ ਬਠਿੰਡੇ ਤੋਂ, ਬਰਨਾਲੇ ਬਠਿੰਡੇ ਤੋਂ ਅੱਗੇ ਜੀ, ਬਰਨਾਲੇ ਬਠਿੰਡੇ ਤੋਂ ਮੋਗੇ ਪਹੁੰਚ ਗਿਆ, ਠੀਕ ਹੈ ਨਾ ਜੀ। ਇਹਦੇ ਵਿੱਚ ਤਕਰੀਬਨ ਇਹਦੇ ਨਾਲ ਦੇ ਇਲਾਕੇ ਵੀ ਤੁਹਾਡੇ ਯਾਦ ਰਹਿ ਜਾਣਗੇ। ਲੋਧੀ ਮੁਕਤਸਰੋਂ ਫਰੀਦ ਦਾ ਫਿਰੋਜ਼ੀ ਕੁੜਤਾ ਲੈ ਕੇ ਥੋੜ੍ਹਾ ਜਿਹਾ ਸੰਗਦਾ ਹੋਇਆ, ਬਰਨਾਲਾ ਬਠਿੰਡਾ ਤੋਂ ਹੁੰਦਾ ਹੋਇਆ ਮੋਗੇ ਪਹੁੰਚ ਗਿਆ, ਠੀਕ ਹੈ ਨਾ। ਇਸ ਤਰੀਕੇ ਨਾਲ ਇਹਨੂੰ ਯਾਦ ਰੱਖ ਲਿਓ। ਅਗਲੀ ਵੀਡੀਓ ਬਹੁਤ ਜਲਦੀ ਲੈ ਕੇ ਆਵਾਂਗੇ, ਅਤੇ ਵੱਧ ਤੋਂ ਵੱਧ ਦੋਸਤਾਂ ਮਿੱਤਰਾਂ ਨਾਲ ਸਾਂਝ ਬਣਾਇਓ। ਅਤੇ ਇੱਕ ਗੱਲ ਹੋਰ, ਠੀਕ ਹੈ ਨਾ, ਜੇ ਪਹਿਲੀ ਵਾਰ ਚੈਨਲ 'ਤੇ ਆਏ ਹੋ ਤਾਂ ਜ਼ਰੂਰ ਸਾਡੇ ਪਰਿਵਾਰ ਦੇ ਮੈਂਬਰ ਬਣਿਓ, ਅਤੇ ਅਗਲੀ ਵੀਡੀਓ ਅਸੀਂ ਬਹੁਤ ਜਲਦੀ ਲੈ ਕੇ ਆਵਾਂਗੇ ਤੁਹਾਡੀ ਮੰਗ ਦੇ ਮੁਤਾਬਕ। ਅੱਜ ਲਈ ਫਿਲਹਾਲ ਇੰਨਾ ਕਾਫੀ ਆ, ਅਤੇ ਨਵੀਂ ਵੀਡੀਓ ਦੇ ਨਾਲ ਬਹੁਤ ਜਲਦੀ ਮਿਲਦੇ ਹਨ। ਤਦ ਤੱਕ ਲਈ ਧੰਨਵਾਦ, ਰੱਬ ਰੱਖਾ, ਖੁਸ਼ ਰਹੋ, ਜਿਉਂਦੇ ਵੱਸਦੇ ਰਹੋ, ਹੱਸਦੇ ਵੱਸਦੇ ਰਹੋ।